ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ, ਗੁਰ ਕੇ ਚਰਨ ਹਿਰਦੈ ਲੈ ਤਾਰੋ, ਗੁਰ ਪਾਰ ਬ੍ਰਹਮ ਸਦਾ ਨਮਸਕਾਰੋ। ਮਤ ਕੋਈ ਭਰਮ ਭੁੱਲੇ ਸੰਸਾਰ, ਗੁਰ ਬਿਨ ਕੋਈ ਨਾ ਉਤਰ ਸਪਾਰ। ਗੁਰਮੂਰਤ ਸਿਉ ਲਾਏ ਧਿਆਨ, ਇਹਾਂ ਊਹਾਂ ਪਾਵੈ ਮਾਨ। ਸਤਿਗੁਰ ਕੀ ਮੂਰਤ ਹਿਰਦੈ ਵਸਾਏ, ਜੋ ਇੱਛੋ ਸੋਈ ਫਲ ਪਾਏ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਗੁਰਪੂਰਾ ਜਨ ਸਿਮਰਿਆ ਸੇ ਭਏ ਨਿਹਾਲ, ਨਾਨਕ ਨਾਮ ਅਰਾਧਨਾ, ਕਾਰਜ ਆਵੈ ਰਾਸ। ਕਿਨਕਾ ਤੇਰੇ ਨਾਮ ਦਾ ਮਨ ਦੇ ਵਿੱਚ ਵਸ ਜੇ ਮੇਰੇ, ਕਿਨਕਾ ਤੇਰੇ ਨਾਮ ਦਾ ਮਨ ਦੇ ਵਿੱਚ ਵਸ ਜੇ ਮੇਰੇ, ਕਿਨਕਾ ਤੇਰੇ ਨਾਮ ਦਾ ਮਨ ਦੇ ਵਿੱਚ ਵਸ ਜੇ ਮੇਰੇ, ਕਿਨਕਾ ਤੇਰੇ ਨਾਮ ਦਾ ਮਨ ਦੇ ਵਿੱਚ ਵਸ ਜੇ ਮੇਰੇ। ਮਨ ਦੇ ਵਿੱਚ ਵਸ ਜੇ ਮੇਰੇ, ਮਨ ਦੇ ਵਿੱਚ ਵਸ ਜੇ ਮੇਰੇ, ਮਨ ਦੇ ਵਿੱਚ ਵਸ ਜੇ ਮੇਰੇ, ਮਨ ਦੇ ਵਿੱਚ ਵਸ ਜੇ ਮੇਰੇ। ਕਿਨਕਾ ਤੇਰੇ ਨਾਮ ਦਾ ਮਨ ਦੇ ਵਿੱਚ ਵਸ ਜੇ ਮੇਰੇ, ਕਿਨਕਾ ਤੇਰੇ ਨਾਮ ਦਾ ਮਨ ਦੇ ਵਿੱਚ ਵਸ ਜੇ ਮੇਰੇ। ਸ਼ਰਨਾਗਤੀ, ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਬਹੁਤ ਹੀ ਪਿਆਰ ਵਾਲੇ ਮਹਾਂਪੁਰਖ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰਾਂ ਸਾਹਿਬ ਵਾਲੇ, ਜਿਨ੍ਹਾਂ ਦਾ ਸਾਰਾ ਜੀਵਨੀ ਗੁਰੂ ਨਾਨਕ ਦੇ ਘਰ ਨੂੰ ਸਮਰਪਿਤ ਹੈ, ਸੰਗਤਾਂ ਦੀ ਸੇਵਾ ਵਿੱਚ ਦਿਨ ਰਾਤ ਲੱਗੇ ਹੋਏ ਨੇ, ਉਹਨਾਂ ਦੇ ਕੋਲੋਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਜਸ ਸੁਣ ਰਹੇ ਸੀ। ਤਾਰਿਆ ਜਹਾਨ ਲਹਿਆ ਬਮਾਨ, ਜਿੰਨੀ ਦਰਸ਼ਨ ਪਾਇਆ ਜਿੰਨੀ ਤੁਦਨੋ ਧੰਨ ਕਹਿਆ, ਧੰਨ ਕਹਿਆ ਤਿੰਨ ਜਮ ਨੇੜ ਨਾ ਆਇਆ, ਨੇੜ ਨਾ ਆਇਆ। ਐਡਾ ਫਲ ਤਾਂ ਸਾਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਵੀ ਨਹੀਂ ਮਿਲਦਾ, ਜਿੰਨਾ ਇੱਕ ਵਾਰੀ ਤੈਨੂੰ ਧੰਨ ਕਹਿਣ ਨਾਲ ਹੀ ਮਿਲ ਜਾਂਦਾ। ਸਵਾਓ ਉਹਨਾਂ ਮਹਾਂਪੁਰਖਾਂ ਦੀ ਯਾਦ ਜਿਨ੍ਹਾਂ ਨੇ ਸਾਰਾ ਜੀਵਨ ਸਾਡੇ ਹਿਰਦੇ ਵਿੱਚ ਨਾਮ ਵਸਾਉਣ ਵਾਸਤੇ, ਸਾਡੇ ਮਨ ਦੇ ਵਿੱਚ ਕਿਣਕਾ ਨਾਮ ਦਾ ਮਹਿਮਾ ਉਸਤਤ ਵਸ ਜਾਵੇ, ਇਹਨਾਂ ਦੇ ਮਹਾਂਪੁਰਖਾਂ ਨੇ ਤੜਕੇ ਸਾਨੂੰ ਉਠਾ ਕੇ ਜਾਪ ਕਰਾਉਣੇ, ਇਹਨੂੰ ਜਪਿਆ ਕਰੋ, ਸਾਧ ਸਾਧ ਸਿਮਰੋ ਗੋਬਿੰਦ, ਸੁਭਾਅ ਬਣਾ ਲਓ, ਕੰਮ ਕਾਰ ਕਰਦੇ ਉੱਠਦੇ ਬੈਠਦ ਊੜਤ ਬੈਠਤ ਸੋਵਤ ਜਾਗਤ ਹਰ ਹਰ ਨਾਮ ਧਿਆਵੈ ਗੁਰੂ, ਹਰ ਵੇਲੇ ਜਪਦੇ ਰਿਹਾ ਕਰੋ। ਉਸ ਨਾਮ ਦੀ ਮਹਿਮਾ ਦੱਸੀ, ਜਿਵੇਂ ਸੁਖਮਨੀ ਸਾਹਿਬ ਪੜ੍ਹਦੇ ਹਾਂ, ਪ੍ਰਭ ਕੈ ਸਿਮਰਨ ਗਰਬ ਨਾ ਵਸੈ। ਉਹ ਪਿਆਰਿਓ ਜੇ ਇਹਦੇ ਨਾਲ ਜਾਓਗੇ, ਇਹਦੇ ਰੰਗ ਵਿੱਚ ਰੰਗੇ ਜਾਓਗੇ, ਤਾਂ ਦੁਬਾਰਾ ਗਰਭ ਦੇ ਵਿੱਚ ਵਾਸਾ ਨਹੀਂ ਹੋਵੇਗਾ। ਉਸ ਪਰਮਾਤਮਾ ਦੇ ਵਿੱਚ ਮਿਲ ਜਾਓਗੇ, ਨਾਨਕ ਲੀਨ ਭਇਓ ਗੋਬਿੰਦ ਸਿਉਂ ਜਿਉਂ ਪਾਨੀ ਸੰਗ ਪਾਨੀ। ਸਾਨੂੰ ਸਮਝ ਵੀ ਨਹੀਂ ਹੁੰਦੀ ਮਹਾਂਪੁਰਖ ਸਾਨੂੰ ਕਿੱਥੇ ਪਹੁੰਚਾਉਣਾ ਚਾਹੁੰਦੇ ਨੇ। ਅਸੀਂ ਤਾਂ ਮੁੜ ਮੁੜ ਕੇ ਸਾਡਾ ਸੰਸਾਰ ਵੱਲ ਮੁੱਖ ਹੋਣ ਕਰਕੇ ਅਸੀਂ ਦੁਨੀਆਂ ਦੀਆਂ ਚੀਜ਼ਾਂ ਹੀ ਮੰਗੀ ਜਾਂਦੇ ਹਾਂ, ਆਹ ਹੋ ਜੇ ਆਹ ਹੋ ਜੇ, ਮੇਰਾ ਆਹ ਕਾਰਜ ਹੋ ਜੇ, ਮੈਂ ਇਹਦੀ ਜਾਣਕਾਰੀ ਲੈ ਲਾਂ। ਛੋਟੀ ਜਿਹੀ ਉਮਰ ਹੈ ਮਹਾਰਾਜ, ਕਹਿੰਦੇ ਕਿੰਨੀ ਤਾਂ ਬੀਤ ਗਈ, ਰਹਿੰਦੀ ਦਾ ਪਤਾ ਕੋਈ ਨਹੀਂ। ਕਿਸੇ ਨੂੰ ਹੈ ਪਤਾ ਵੀ ਕਿੰਨੀ ਕੁ ਮੇਰੀ ਉਮਰ ਬਾਕੀ ਰਹਿ ਗਈ, ਕਿੰਨੇ ਕੁ ਸਾਹ ਬਾਕੀ ਰਹਿ ਗਏ, ਕਿੰਨਾ ਕੁ ਸਮਾਂ ਮੇਰੇ ਕੋਲ ਹੋਰ ਹੈਗਾ, ਕਿਸੇ ਨੂੰ ਵੀ ਨਹੀਂ ਪਤਾ। ਲੈ ਵੱਡੇ ਵੱਡੇ ਪੜ੍ਹੇ ਲਿਖੇ ਜੱਜ ਵਕੀਲ ਬਹੁਤ ਆਪਣੇ ਆਪ ਨੂੰ ਹੁਸ਼ਿਆਰ ਤੋਂ ਹੁਸ਼ਿਆਰ ਕਹਾਉਣ ਵਾਲਿਆਂ ਨੂੰ ਵੀ ਨਹੀਂ ਪਤਾ ਕਿ ਅੰਤ ਸਮਾਂ ਕਦੋਂ ਆ ਜਾਣਾ, ਬੈਠੇ ਬੈਠਿਆਂ ਨੂੰ ਹੀ ਆ ਜਾਂਦਾ, ਤੁਰੇ ਜਾਂਦਿਆਂ ਨੂੰ ਆ ਜਾਂਦਾ, ਪਤਾ ਨਹੀਂ ਕਿਹੜੀ ਉਮਰ 'ਚ ਆ ਜੇ। ਨਾ ਬਾਰਕ ਨਾ ਜੋਬ ਨਾ ਨਾ ਵਿਰਦੀ ਕਸ਼ਬੰਦ, ਉਹ ਵੇਰਾ ਨਾ ਬੁੱਝੀਐ ਜੋ ਆਏ ਪਰੈ ਜਮ ਫੰਦ। ਮਹਾਰਾਜ ਕਹਿੰਦੇ ਸਮੇਂ ਦਾ ਪਤਾ ਨਹੀਂ, ਕਿੰਨੀ ਉਮਰ ਲੰਘ ਗਈ ਰਹਿੰਦੀ ਦਾ ਪਤਾ ਕੋਈ ਨਹੀਂ। ਅਤੇ ਮਹਾਂਪੁਰਖ ਸਾਨੂੰ ਅੰਮ੍ਰਿਤ ਵੇਲੇ ਉਠਾ ਕੇ ਨਾਮ ਜਪਾਉਂਦੇ, ਦਿਨ ਦੇ ਦੀਵਾਨਾਂ ਦੇ ਵਿੱਚ ਨਾਮ ਦੀ ਮਹਿਮਾ ਦੱਸਦੇ, ਨਾਮ ਦੀ ਮਹਿਮਾ, ਨਾਨਕ ਕੇ ਘਰ ਕੇਵਲ ਨਾਮ। ਉਹ ਪਿਆਰਿਓ ਨਾਮ ਜਪਣ ਵਾਸਤੇ ਧਾਰਨਾ ਪੜ੍ਹਦੇ ਹੁੰਦੇ, ਤੇਰੇ ਸਾਰਿਆਂ ਦੁੱਖਾਂ ਦੀ ਦਾਰੂ ਇੱਕੋ ਨਾਮ ਵਾਹਿਗੁਰੂ ਦਾ, ਵਾਹਿਗੁਰੂ ਦਾ। ਇਹਨੂੰ ਕੋਈ ਜਪੇ ਸਹੀ, ਕੋ ਗਾਵੈ ਕੋ ਸੁਣੈ, ਹਰ ਨਾਮਾ ਚਿੱਤ ਲਾਏ, ਕਉ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਇਹਦਾ ਫਲ ਬਹੁਤ ਵੱਡਾ ਹੈ, ਇੱਕ ਸੇਵਾ ਇੱਕ ਸਿਮਰਨ। ਆਸਣ ਦੇਖਦੇ ਹਾਂ ਨਾ ਆਪਾਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਆਪ ਰੱਬ ਦਾ ਆਸਣ ਹੈ, ਇਹ ਪਰਮਾਤਮਾ ਦਾ ਨਿਰੰਕਾਰ ਦਾ। ਇਸ ਆਸਣ ਨੂੰ ਇਹ ਉਹ ਉੱਚਾ ਆਸਣ ਹੈ ਸਭ ਤੋਂ। ਅੱਜ ਦਾ ਵੀ ਮਨੁੱਖ ਦੁਨੀਆ ਦਾ ਕਿੰਨਾ ਅਮੀਰ ਹੋਵੇ, ਕਿੰਨਾ ਪੜ੍ਹਿਆ ਲਿਖਿਆ ਹੋਵੇ, ਵਿਦਵਾਨ ਹੋਵੇ, ਪਰ ਇਸ ਆਸਣ ਨੂੰ ਮੱਥਾ ਤਾਂ ਟੇਕ ਸਕਦਾ ਪਰ ਇੱਥੇ ਬੈਠ ਨਹੀਂ ਸਕਦਾ। ਕੋਈ ਲੈ ਸਕਦਾ ਗੁਰੂ ਵਾਲੀ ਜਗ੍ਹਾ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਪ ਨਿਰੰਕਾਰ ਧਰਤੀ 'ਤੇ ਆਏ, ਮੱਕਾ ਮਦੀਨਾ ਸਭੇ ਨਵਾਇਆ, ਆਪਾਂ ਦੇਖਦੇ ਹਾਂ ਅੜੇ ਸੋ ਝੜੇ ਸਰਨ ਪਰੇ ਸੋ ਧਰੇ, ਪਰ ਇੱਕ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਜੇ ਜਗ੍ਹਾ 'ਤੇ ਬੈਠਾ ਤਾਂ ਉਹ ਭਾਈ ਲਹਿਣਾ, ਸੇਵਾ ਕਰਨ ਵਾਲੇ ਤੀਸਰੇ ਪਾਤਸ਼ਾਹ ਮਹਾਰਾਜ, ਆ ਜਿਹੜੀ ਸੇਵਾ ਭਾਂਡੇ ਮਾਂਜਣੇ, ਅੱਜ ਸੰਗਤ ਦੇ ਜੋੜੇ ਝਾੜਨੇ,
ਸੰਗਤ ਦੀ ਪਿਆਰ ਦੇ ਨਾਲ ਸੇਵਾ ਕਰਨ ਵਾਲੇ ਮੂੰਹ ਮੰਗੀਆਂ ਮੁਰਾਦਾਂ ਮੰਗ ਕੇ ਲੈ ਗਏ ਇਸ ਦਰ ਤੋਂ। ਅਤੇ ਇਕੱਲੀਆਂ ਮੁਰਾਦਾਂ ਹੀ ਨਹੀਂ, ਟੋਕਰੀ ਢੋਣ ਵਾਲੇ ਗੁਰੂ ਪਾਤਸ਼ਾਹ ਮਹਾਰਾਜ ਦੀ ਜਗ੍ਹਾ 'ਤੇ ਬੈਠ ਕੇ ਮਹਾਰਾਜ ਨੇ ਮੱਥਾ ਟੇਕਿਆ। ਗੁਰੂ ਨਾਨਕ ਪਾਤਸ਼ਾਹ ਨੂੰ ਗੋਰਖ ਨੇ ਪੁੱਛਿਆ ਕਿ ਹੇ ਗੁਰੂ ਨਾਨਕ, ਤੂੰ ਸਭ ਤੋਂ ਵੱਡਾ ਹੈ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਤੇਰੇ ਅੱਗੇ ਸਭ ਝੁੱਕ ਗਏ, ਗੜ ਬਗਦਾਦ ਨਵਾਇਕ ਹੈ, ਮੱਕਾ ਮਦੀਨਾ ਸਭੇ ਨਵਾਇਆ, ਸਭ ਤੇਰੇ ਚਰਨ ਪੈ ਗਏ, ਤੇਰੇ ਚਰਨੀ ਪੈ ਗਏ। ਪਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਗੁਰੂ ਸਾਹਿਬ ਜੀ, ਗੁਰੂ ਨਾਨਕ ਪਾਤਸ਼ਾਹ, ਤੁਸੀਂ ਵੀ ਕਿਸੇ ਅੱਗੇ ਝੁਕੋਗੇ? ਤੁਸੀਂ ਵੀ ਝੁਕੋਗੇ? ਮਹਾਰਾਜ ਕਹਿੰਦੇ ਹਾਂ, ਮੇਰਾ ਸਿਰ ਵੀ ਝੁਕੇਗਾ। ਧੰਨ ਗੁਰੂ ਨਾਨਕ ਪਾਤਸ਼ਾਹ, ਉਹ ਕੌਣ ਹੈ ਜਿਹਦੇ ਅੱਗੇ ਤੇਰਾ ਸਿਰ ਝੁਕੇਗਾ? ਮਹਾਰਾਜ ਕਹਿੰਦੇ ਉਹ ਸਮਾਂ ਹੀ ਦੱਸੇਗਾ, ਉਹ ਸਮਾਂ ਦੱਸੇਗਾ। ਗੁਰੂ ਅੰਗਦ ਦੇਵ ਜੀ ਪਾਤਸ਼ਾਹ ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਮੱਥਾ ਟੇਕਿਆ ਅਤੇ ਆਪਣਾ ਰੂਪ ਬਣਾ ਲਿਆ। ਸੇਵਾ ਕਿੱਥੇ ਲੈ ਜਾਂਦੀ ਹੈ? ਪਾਤਸ਼ਾਹ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਨੂੰ ਕੌਣ ਨਹੀਂ ਜਾਣਦਾ? ਸਿਰ 'ਤੇ ਟੋਕਰੀ ਢੋਣ ਵਾਲੇ ਗੁਰਮੁਖ ਪਿਆਰਿਓ, ਇਸ ਗੁਰੂ ਪਾਤਸ਼ਾਹ ਮਹਾਰਾਜ ਦੀ ਗੱਦੀ 'ਤੇ ਬੈਠੇ ਸੇਵਾ ਕਰਨ ਵਾਲੇ। ਸੇਵਾ ਬਹੁਤ ਉੱਚਾ ਲੈ ਜਾਂਦੀ ਹੈ। ਜਿਸਨੂੰ ਬਖਸ਼ੇ ਸਿਵਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ ਦਾ ਪਾਤਸ਼ਾਹ ਬਣਾ ਜਾਂਦੀ ਆ ਸੇਵਾ। ਤਾਂ ਗੁਰੂ ਦਾ ਅਤੇ ਸਿੱਖ ਦਾ ਕੋਈ ਫਰਕ ਹੀ ਨਹੀਂ ਰਹਿਣ ਜਿੰਦੀ ਸੇਵਾ। ਸੇਵਾ ਕਰ ਤੁਹੇ ਨਹਿਕਾਮੀ, ਤਿਸ ਕੋ ਹੋਤ ਪ੍ਰਾਪਤ ਸਵਾਮੀ। ਅਤੇ ਇੱਧਰ ਸਿਮਰਨ ਕਰਨ ਵਾਲੇ ਵੀ ਸਤਿਗੁਰ ਸੇਤੀ ਰੱਤਿਆਂ ਦਰਗਹਿ ਪਾਈਆ, ਜਿੰਨੀ ਨਾਮ ਧਿਆਇਆ ਗਏ ਮੁਸਕਤ ਕਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਮਹਾਂਪੁਰਖ ਸਾਨੂੰ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਹੋ ਸੰਤ ਜਪਾਵੈ ਨਾਮ। ਮੇਰੀ ਬੇਨਤੀ ਹੈ, ਨਾਮ ਜਿਹੜਾ ਨਾ ਉਹ ਸੰਤੀ ਜਪਾ ਸਕਦਾ। ਹਰ ਇੱਕ ਨੂੰ ਨਾਮ ਨਹੀਂ ਜਪਾਉਣਾ ਆਉਂਦਾ ਨਾ। ਉਸ ਕੋਈ ਰੰਗਿਆ ਹੋਇਆ ਜਿਹਦੇ ਨਾਮ ਹਿਰਦੇ 'ਚ ਵਸਿਆ ਨਾ, ਜਿਹੜਾ ਉਹਦਾ ਜਪਾਇਆ ਨਾਮ ਹੋਊਗਾ, ਉਹੀ ਗੁਰਮੁਖ ਪਿਆਰੋ ਹਿਰਦੇ 'ਚ ਵੱਸਦਾ ਅੱਗੇ ਗਾਹ। ਜਿਹਦੇ ਆਪਦੇ ਹੀ ਅਜੇ ਸ਼ੰਕੇ ਬਣੇ ਪਏ ਆ, ਆਪ ਹੀ ਜੇ ਨਾਮ 'ਤੇ ਵਿਸ਼ਵਾਸ ਨਹੀਂ ਬਣਿਆ, ਆ ਦੇਖੇ ਨਹੀਂ, ਕਈ ਤਾਂ ਨਾਮ 'ਤੇ ਕਹਿਣਗੇ ਤੋਤਾ ਰਟਣਾ ਹੈ। ਤਾਂ ਬਥੇਰਾ ਦੇਖ ਲਿਆ ਮੈਂ ਢੋਲਕੀਆਂ ਬਾਜਿਆਂ 'ਤੇ ਨਾਮ ਜਪਾ ਜਪਾ ਕੇ, ਮੈਂ ਬਹੁਤ ਦੇਖ ਲਿਆ ਕਹਿੰਦੇ, ਮੈਂ ਛੈਣੇ ਖੜਕਾ ਕੇ ਦੇਖ ਲਏ, ਨਾਮ 'ਚ ਹੈ ਨਹੀਂ ਕਹਿੰਦੇ ਕੁਛ ਨਹੀਂ, ਅਜੇ ਨਾਮ ਜਪਿਆ ਨਹੀਂ, ਨਾਮ ਜਪਣ ਵਾਲੇ ਦੀ ਸੰਗਤ ਵੀ ਨਹੀਂ ਹੋਈ ਅਜੇ। ਤਾਂ ਬਾਣੀ ਕਹਿੰਦੀ ਹੈ, ਜਿੰਨੀ ਨਾਮ ਧਿਆਇਆ, ਕਿਵੇਂ ਮੇਲ ਕਰੀਏ ਉਹਨਾਂ ਗੱਲਾਂ ਦਾ, ਜਿੰਨੀ ਨਾਮ ਧਿਆਇਆ ਗਏ ਮੁਸਕਤ ਕਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ। ਨਾਮ ਜਪਣ ਵਾਲੇ ਤਾਂ ਲੱਖਾਂ ਨੂੰ ਤਾਰ ਕੇ ਲੈ ਗਏ, ਜਿਨ੍ਹਾਂ ਨੇ ਨਾਮ ਜਪਿਆ ਜਿਨ੍ਹਾਂ ਨੇ। ਸੋ ਗੁਰੂ ਪਿਆਰਿਓ, ਸਾਨੂੰ ਨਾਮ ਜਪਾਇਆ, ਅਸੀਂ ਇੱਧਰ ਉੱਧਰ ਛੱਡ ਕੇ ਭੱਜੇ ਫਿਰਦੇ, ਅਸੀਂ ਭੁੱਲ ਗਏ ਕਬੀਰ ਵਰਗੇ ਕਿਹੜੇ ਰਸਤੇ 'ਤੇ ਚੱਲੇ ਸੀ, ਰਵਿਦਾਸ ਵਰਗਿਆਂ ਨੇ ਕਿਵੇਂ ਨਾਮ ਧਿਆਇਆ, ਸਾਧੂ ਸੰਤਾਂ ਨੇ ਕਿਵੇਂ ਨਾਮ ਧਿਆਇਆ। ਅੱਜ ਕੱਲ੍ਹ ਤਾਂ ਬੁੱਧ ਜਿਹੜੀ ਸਾਡੀ ਹੈ ਨਾ, ਨੁਕਸ ਫੜਦੀ ਫਿਰਦੀ ਹੈ। ਮੈਂ ਇੱਥੇ ਨੁਕਸ ਕੱਢ ਲਾਂ, ਕਿਸੇ ਗ੍ਰੰਥ 'ਚ ਹੀ ਨੁਕਸ ਕੱਢ ਲਾਂ, ਮੈਂ ਲੋਕ ਮੈਨੂੰ ਕਹਿ ਦੇਣ ਬੜਾ ਵੱਡਾ ਹੈ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨਾਮ ਜਪ ਲੈ, ਨਾਮ ਸਮਾਂ ਲੰਘਦਾ ਜਾਂਦਾ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਨਹੀਂ ਆਉਣਾਗਾ। ਕਰਨ ਹੋ ਤੁਸੋ ਨਾ ਕੀਓ, ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਇਓ ਆਬ ਕਿਉਂ ਰੋਵਤ ਅੰਧ ਰੋਵਤ ਅੰਧ। ਸਮਾਂ ਜਿੱਥੇ ਹੋਰ ਇੰਨੇ ਕੰਮ ਕਾਜ ਕਰਦਾ ਫਿਰਦਾ, ਇੱਕ ਕਾਜ ਤਾਂ ਤੇਰਾ ਪਾਸੇ ਹੀ ਰੱਖਿਆ ਪਿਆ ਜਿਹੜਾ ਅਸਲੀ ਕੰਮ ਹੈ। ਆਪਾਂ ਰੋਜ਼ ਪੜ੍ਹਦੇ ਹਾਂ ਨਾ, ਉਹ ਕਾਜ ਸਵਾਰ ਲੋ ਗੁਰਾਂ ਨੂੰ ਮਿਲ ਕੇ ਆਪਣਾ, ਕਾਜ ਸਵਾਰ ਲੋ ਗੁਰਾਂ ਨੂੰ ਮਿਲ ਕੇ ਆਪਣਾ, ਕਾਜ ਸਵਾਰ ਲੋ ਗੁਰਾਂ ਨੂੰ ਮਿਲ ਕੇ ਆਪਣਾ, ਕਾਜ ਸਵਾਰ ਲੋ ਗੁਰਾਂ ਨੂੰ ਮਿਲ ਕੇ ਆਪਣਾ।
ਕਾਜ ਸਵਾਰ ਲੋ ਗੁਰਾਂ ਨੂੰ ਮਿਲ ਕੇ ਆਪਣਾ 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 ਔਦ ਘਟੈ ਉਮਰ ਘਟਦੀ ਜਾਂਦੀ ਹੈ ਸਮਾਂ ਜਿੰਨਾ ਮਿਲਿਆ ਨਾ ਜਿਵੇਂ ਪੇਪਰਾਂ 'ਚ ਬੱਚਾ ਬੈਠਾ ਹੁੰਦਾ ਐਂ ਲੰਘ ਰਿਹਾ ਆਪਣਾ ਉਹ ਟਾਈਮ ਹੋਣ 'ਤੇ ਉਹ ਪਰਚਾ ਫੜ ਲਿਆ ਜਾਂਦਾ ਵੀ ਲਿਆ ਕਿਆ ਲਿਖਿਆ ਤੂੰ ਬਈ ਲਿਹਾਜ਼ ਕੋਈ ਨਹੀਂ ਕਰਨੀ ਇੱਕ ਸਵਾਸ ਵੀ ਨਹੀਂ ਮਿਲਣਾ ਸਮੇਂ 'ਤੇ ਆ ਕੇ ਉਹਨਾਂ ਨੇ ਆਵਾਜ਼ ਮਾਰ ਦੇਣੀ ਆ ਜਾ ਕਿਆ ਤੈ ਖੱਟਿਆ ਕਹਾਂ ਗਵਾਇਆ ਚਲੋ ਸਤਾਬ ਦੀਵਾਨ ਬੁਲਾਇਆ ਆ ਭਾਈ ਲਿਆ ਕੀ ਕੀਤਾ ਹੁਣ ਤਿੱਕਰ ਤੈਂ ਤੋ ਇਸ ਕਰਕੇ ਸਮਾਂ ਜਿਹੜਾ ਮਹਾਰਾਜ ਕਹਿੰਦੇ ਹੈ ਬੜਾ ਅਮੋਲਕ ਹੈ ਔਦ ਘਟੈ ਦਿਨ ਸਰੈਣਾ ਰੇ ਮਨ ਗੁਰਮਿਲ ਕਾਜ ਸਵਾਰੇ ਕਾਜ ਸਵਾਰ ਲੈ ਇੱਕ ਤੇਰਾ ਜਿਹੜਾ ਜਿਹਦੇ ਵਾਸਤੇ ਆਇਆ ਜੱਗ 'ਤੇ ਮੁੜ ਕੇ ਨਹੀਂ ਆਉਣਾ ਗਾ ਤੋ ਇਸ ਕਰਕੇ ਸਾਨੂੰ ਮਹਾਂਪੁਰਖ ਬਹੁਤ ਕਹਿੰਦੇ ਨੇ ਉਹ ਭਾਈ ਸਮਾਂ ਲੰਘ ਚੱਲਿਆ ਤੇਰਾ ਬੀਤਦਾ ਜਾਂਦਾ ਪ੍ਰਾਣੀ ਤੂੰ ਆਇਓ ਲਾਹਾ ਲੈਣ ਲੱਗਾ ਕਿਤਕ ਪਕੜੇ ਸਭ ਮੁੱਕਦੀ ਚੱਲੀ ਸਾਰੀ ਜ਼ਿੰਦਗੀ ਸਾਨੂੰ ਆਵਾਜ਼ਾਂ ਮਾਰਦਿਆਂ ਮਾਰਦਿਆਂ ਦੀ ਮਹਾਂਪੁਰਖਾਂ ਦੀ ਇਹਨਾਂ ਦੇ ਕਿਣਕਾਂ ਨਾਮ ਦਾ ਇਹਨਾਂ ਦੇ ਅੰਦਰ ਵਸ ਜੇ ਇਹ ਕੁਝ ਖਾਲੀ ਨਾ ਜਾਣ ਇਹ ਕੁਝ ਲੈ ਕੇ ਜਾਣ ਜੱਗ ਤੋਂ ਖਾਲੀ ਨਾ ਜਾਣ ਉਹਦੀ ਮਹਿਮਾ ਪ੍ਰਭ ਕੈ ਸਿਮਰਨ ਗਰਭ ਨੈ ਵਸੈ ਪ੍ਰਭ ਕੈ ਸਿਮਰਨ ਦੁੱਖ ਜਮ ਨਸੈ ਪ੍ਰਭ ਕੈ ਸਿਮਰਨ ਕਾਲ ਪਰ ਹਰੈ ਕਾਲ ਜੀ ਤੋਂ ਸਾਰੇ ਥਰ ਥਰ ਕੰਬਦੇ ਹੈ ਪ੍ਰਭ ਕੈ ਸਿਮਰਨ ਕਾਲ ਪਰ ਹਰੈ ਪ੍ਰਭ ਕੈ ਸਿਮਰਨ ਦੁਸ਼ਮਣ ਡਰੈ ਪ੍ਰਭ ਸਿਮਰਤ ਕਸ਼ ਵਿਘਣ ਨਾ ਲਾਗਾ ਉਹ ਤੂੰ ਐਸਾ ਨਾਮ ਧਿਆਇਆ ਕਰ ਹਰ ਵੇਲੇ ਲੱਗਿਆ ਰਿਹਾ ਕਰ ਇਹਨੂੰ ਤਾਂ ਸੋ ਗੁਰੂ ਪਿਆਰਿਓ ਸਾਰਿਆਂ ਦੁੱਖਾਂ ਨੂੰ ਕੱਟਦੇ ਇੱਕ ਵਾਰ ਦੀ ਗੱਲ ਹੈ ਆਪਣੇ ਮਹਾਂਪੁਰਖਾਂ ਦੇ ਕੋਲੇ ਕਾਫੀ ਸੰਗਤ ਮਿਲਣ ਵਾਸਤੇ ਆਈ ਪਹਿਲਾਂ ਕੀਰਤਨ ਹੋਇਆ ਉਸ ਤੋਂ ਬਾਅਦ ਬਾਬਾ ਜੀ ਬੈਠ ਗਏ ਸਾਰੇ ਦੱਸਣ ਲੱਗ ਗਏ ਕੋਈ ਕਹਿੰਦਾ ਜੀ ਆਹ ਘਰ ਦੇ ਵਿੱਚ ਪਰੇਸ਼ਾਨੀ ਆ ਬੜੇ ਦੁਖੀ ਆ ਇਸ ਗੱਲ ਤੋਂ ਕੋਈ ਤਨ ਦੁਖੀ ਕੋਈ ਮਨ ਦੁਖੀ ਕੋਈ ਚਿੰਤਾ ਚਿੱਤ ਉਦਾਸ ਸਾਰੇ ਆਪੋ ਆਪਣੇ ਦੁੱਖ ਦੱਸਣ ਲੱਗੇ ਸਾਰੇ ਜੋ ਦੱਸੀ ਗਏ ਨਾ ਅਤੇ ਮਹਾਂਪੁਰਖਾਂ ਨੇ ਸਾਰਿਆਂ ਦਾ ਹੀ ਸੁਣ ਲਿਆ ਕਿਸੇ ਨੂੰ ਕੋਈ ਜਵਾਬ ਨਹੀਂ ਦਿੱਤਾ ਅਤੇ ਮੈਨੂੰ ਆਵਾਜ਼ ਮਾਰੀ ਮੈਨੂੰ ਕਹਿੰਦੇ ਵੀ ਉਰੇ ਆ ਸਾਡੇ ਕੋਲ ਜਦੋਂ ਆਏ ਤਾਂ ਸਾਰਿਆਂ ਦੇ ਦੱਸਿਆ ਕਹਿੰਦੇ ਇਹਨੂੰ ਆਹ ਦੁੱਖ ਹੈ ਇਹਨੂੰ ਆਹ ਦੁੱਖ ਹੈ ਇਹਨੂੰ ਆਹ ਦੁੱਖ ਹੈ ਇਹ ਇਸ ਕਰਕੇ ਪਰੇਸ਼ਾਨ ਹੈ ਮਹਾਂਪੁਰਖ ਆਪਣੇ ਵੀ ਦੱਸਦੇ ਹੁੰਦੇ ਕਹਿੰਦੇ ਨਾਮ ਤੋਂ ਬਿਨਾਂ ਬੰਦੇ ਅੰਦਰ ਖੇੜਾ ਨਹੀਂ ਆਉਂਦਾ ਚਾਹੇ ਕਿਸੇ ਪਦ 'ਤੇ ਪਹੁੰਚ ਜੇ ਕੋਈ ਨੌਕਰੀ ਲੈ ਲੈ ਕੋਈ ਡਿਊਟੀ ਲੈ ਲੈ ਜਿੰਨਾ ਮਰਜ਼ੀ ਭਾਵੇਂ ਤੈਨੂੰ ਕਰੋੜਾਂ ਰੁਪਈਆਂ ਦੀਆਂ ਲਾਟਰੀਆਂ ਵੀ ਨਿਕਲ ਆਉਣ ਸਭ ਕੁਛ ਤੈਨੂੰ ਮਿਲ ਜੇ ਪਰ ਨਾਮ ਤੋਂ ਬਿਨਾਂ ਅੰਦਰ ਖੇੜਾ ਨਹੀਂ ਆਉਂਦਾ ਬੁਝਿਆ ਰਹੇਗਾ ਨਾਮ ਤੋਂ ਬਿਨਾਂ ਅੰਦਰ ਖੇੜਾ ਨਹੀਂ ਆਉਂਦਾ ਮੈਨੂੰ ਮਹਾਂਪੁਰਖ ਕਹਿਣ ਲੱਗੇ ਕਹਿੰਦੇ ਆ ਸਾਰਿਆਂ ਦੀਆਂ ਅਸੀਂ ਸੁਣ ਲਈਆਂ ਲੈ ਹੁਣ ਇੱਕ ਧਾਰਨਾ ਪੜ੍ਹਦੇ ਸਾਰਿਆਂ ਦਾ ਇੱਕੋ ਹੀ ਜਵਾਬ ਹੈ ਇੱਕ ਧਾਰਨਾ ਪੜ੍ਹਦੇ ਕਹਿੰਦੇ ਅਤੇ ਸਾਰੀ ਸੰਗਤ ਬੈਠੇ ਕਹਿੰਦੇ ਸਾਧ ਸੰਗਤ ਨੂੰ ਧਿਆਨ ਨਾਲ ਸੁਣਿਓ ਵੀ ਅਸੀਂ ਇਹ ਗੁਰੂ ਨਾਨਕ ਦੇ ਬਚਨ 'ਤੇ ਪਹਿਰਾ ਦਿੱਤਾ ਹੈ ਕਿ ਨਹੀਂ ਦਿੱਤਾ ਸਾਰੇ ਆਪਾਂ ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ ਵੀ ਮਨਾ ਰਹੇ ਹਾਂ ਮਨਾਉਣਾ ਚਾਹੀਦਾ ਪਰ ਗੁਰੂ ਨਾਨਕ ਦੇ ਬਚਨਾਂ ਨੂੰ ਵੀ ਯਾਦ ਰੱਖੋ ਸਾਨੂੰ ਕਿਹੜੇ ਰਾਹ 'ਤੇ ਤੋਰਿਆ ਉਹਨਾਂ ਨੇ ਤੇਰੇ ਨਾਮ ਨੂੰ ਭੁਲਾ ਕੇ ਸੱਚੇ ਪਾਤਸ਼ਾਹ ਦੁਖੀ ਹੋ ਗਈ ਸਾਰੀ ਦੁਨੀਆ ਤੇਰੇ ਨਾਮ ਨੂੰ ਭੁਲਾ ਕੇ ਸੱਚੇ ਪਾਤਸ਼ਾਹ ਦੁਖੀ ਹੋ ਗਈ ਸਾਰੀ ਦੁਨੀਆ ਨਾਮ ਨੂੰ ਭੁਲਾ ਕੇ ਸੱਚੇ ਪਾਤਸ਼ਾਹ ਦੁਖੀ ਹੋ ਗਈ ਸਾਰੀ ਦੁਨੀਆ ਨਾਮ ਨੂੰ ਭੁਲਾ ਕੇ ਸੱਚੇ ਨਾਨਕ ਦੁਖੀਆ ਸਭ ਸੰਸਾਰ ਸਭ ਸੰਸਾਰ ਮਹਾਰਾਜ ਨੇ ਛੋਟੇ ਵੱਡੇ ਸਭ ਦੇਖ ਲਏ
कि तेरे भजन करन तों तेरे नाम जपन तों ऐ दुनिया दे मगरी लगे हुए है जग रचना सब झूठ झूठ है इधर लगे हुए है सब दे मन ऐ बोलिया रब दा की पाउणा इधरों पुटना ते इधर लाउणा ऐ संसार जिहड़ा जग रचना सब झूठ है इहदे नालों अपने मन नूं तोड़ के ते गुरु दे शब्द दे नाल जोड़ना नाम नाल जोड़ना इस नूं फिर उहदी कमाई करनी है ज्यों ज्यों जपोंगे सिमरो सिमर सिमर सुख पावो भावें छपरी च बैठे हाँ भावें दिहाड़ी करके रोटी खाने भावें जिहो जिहा भी साडा कारोबार है इत्थे ही सुखी हो जाएंगे सारे जदों असीं नाम दे लड़ लग जावांगे ਜਦੋਂ ਗੁਰੂ ਦੇ ਦੱਸੇ ਹੋਏ ਬਚਨ 'ਤੇ ਚੱਲਾਂਗੇ ਨਾ ਸੁਖੀ ਦੁਖੀ ਨਰ ਜਗਤ ਮੈਂ ਧਰਮ ਕਰੇ ਜੇ ਕੋਏ ਸੁਖੀ ਕਰੈ ਤਾਂ ਸੁਖ ਬਦੈ ਦੁਖੀ ਕਰੈ ਦੁੱਖ ਖੋਏ ਜਿਹੜਾ ਵੀ ਗੁਰੂ ਦੇ ਦੱਸੇ ਹੋਏ ਮਾਰਗ 'ਤੇ ਤੁਰ ਪਵੇਗਾ ਨਾ ਜੇ ਉਹ ਸੁਖੀ ਹੈ ਤਾਂ ਉਹਦੇ ਸੁੱਖਾਂ 'ਚ ਹੋਰ ਵਾਧਾ ਹੋਵੇਗਾ ਅਤੇ ਜੇ ਉਹ ਦੁਖੀ ਹੈ ਉਹਦੇ ਦੁੱਖ ਕੱਟੇ ਜਾਣਗੇ ਇਹ ਕੱਟਦਾ ਹੈ ਗੁਰ ਕਾ ਸ਼ਬਦ ਕਾਟੇ ਕੋਟ ਕਰਮ ਸੋ ਆਓ ਗੁਰਮੁਖ ਪਿਆਰੋ ਆਪ ਆਪਾਂ ਉਹਨਾਂ ਮਹਾਂਪੁਰਖਾਂ ਨੂੰ ਉਹਨਾਂ ਨੂੰ ਯਾਦ ਉਹਨਾਂ ਦੀ ਯਾਦ ਵੀ ਮਨਾ ਰਹੇ ਹਾਂ ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ ਵੀ ਮਨਾ ਰਹੇ ਹਾਂ ਇਹ ਸਾਰਿਆਂ ਦਾ ਮਾਰਗ ਇੱਕੋ ਹੀ ਹੈ ਉਹਨਾਂ ਨੂੰ ਯਾਦ ਕਰਨਾ ਉਹਨਾਂ ਦੇ ਬਚਨਾਂ ਨੂੰ ਯਾਦ ਕਰਨਾ ਉਹਨਾਂ ਨੇ ਬਹੁਤ ਸਾਨੂੰ ਦਿਨ ਰਾਤ ਇੱਕ ਕਰਕੇ ਕਿੱਥੇ ਯੂਪੀ ਕਿੱਧਰੇ ਪੰਜਾਬ ਸਾਰਿਆਂ ਸੂਬਿਆਂ ਵਿੱਚ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਸਾਨੂੰ ਇੱਕੋ ਹੀ ਨਾਮ ਦੇ ਨਾਲ ਜੋੜਿਆ ਹੈ ਸੋ ਆਪਣੇ ਮਹਾਂਪੁਰਖਾਂ ਦੇ ਨਾਲ ਅਤਿ ਪਿਆਰ ਬਹੁਤ ਪਿਆਰ ਇੱਕ ਥਾਂ ਬੈਠਦੇ ਹੁੰਦੇ ਇਕੱਠੇ ਆਉਂਦੇ ਗੱਡੀ ਵਿੱਚ ਮੇਰੇ ਯਾਦ ਆ ਨਾਲ ਸਟੇਜ ਦੇ ਉੱਤੇ ਆਉਣਾ ਇਕੱਠਿਆਂ ਨੇ ਜਾਣਾ ਉੱਥੇ ਵੀ ਕੋਲੇ ਬਿਠਾਉਣਾ ਬਹੁਤ ਪਿਆਰ ਸੀ ਮਹਾਂਪੁਰਖਾਂ ਦਾ ਉਸ ਤੋਂ ਬਾਅਦ ਹੁਣ ਵੀ ਮੌਜੂਦਾ ਮਹਾਂਪੁਰਖਾਂ ਦਾ ਬੜਾ ਪਿਆਰ ਹੈ ਬਹੁਤ ਪਿਆਰ ਹੈ ਬਾਬਾ ਜੀ ਨੇ ਅੱਜ ਮਹਾਂਪੁਰਖਾਂ ਨੇ ਸਾਡੇ ਨਾਲ ਆਉਣਾ ਸੀ ਕਹਿੰਦੇ ਸੀ ਚੱਲਾਂਗੇ ਅਸੀਂ ਵੀ ਕਿਹਾ ਸੀ ਤੁਸੀਂ ਸਟੇਜ 'ਤੇ ਨਹੀਂ ਜਾ ਸਕਦੇ ਕਿਉਂਕਿ ਸਰੀਰ ਇੰਨਾ ਹੁਣ ਇਜਾਜ਼ਤ ਨਹੀਂ ਦਿੰਦਾ ਸਹਾਰਾ ਲੈ ਕੇ ਤੁਰਦੇ ਨੇ ਤਾਂ ਇਸ ਕਰਕੇ ਬੈਠਣ ਉੱਠਣ ਦੇ ਵਿੱਚ ਬੜੀ ਖੇਚਲ ਹੈ ਫਿਰ ਕਹਿੰਦੇ ਚਲੋ ਅਸੀਂ ਮੌਜ ਦੇ ਵਿੱਚ ਹਾਂ ਅਤੇ ਇੱਕ ਦਿਨ ਅਸੀਂ ਆਖਿਆ ਵੀ ਆਪਾਂ ਚੱਲ ਗਏ ਉੱਥੇ ਸੰਗਤ ਬਹੁਤ ਤੁਹਾਨੂੰ ਪਿਆਰ ਕਰਦੀ ਹੈ ਬਹੁਤ ਰੂਹਾਂ ਨੇ ਜਿਹੜੀਆਂ ਦਰਸ਼ਨਾਂ ਨੂੰ ਤਰਸਦੀਆਂ ਨੇ ਆਪ ਜੀ ਉੱਥੇ ਜਾਓ ਨਾ ਜਾਇਓ ਸਟੇਜ ਦੇ ਉੱਤੇ ਥੱਲੇ ਮਿਲ ਕੇ ਮਹਾਂਪੁਰਖਾਂ ਨੂੰ ਆਪਾਂ ਉੱਥੋਂ ਸੰਗਤ ਨੂੰ ਮਿਲ ਕੇ ਮੁੜ ਆਵਾਂਗੇ ਫਿਰ ਕਹਿੰਦੇ ਸੀ ਚੱਲਾਂਗੇ ਫਿਰ ਅੱਜ ਆਉਣ ਦਾ ਸੀ ਵਿਚਾਰ ਫਿਰ ਕਈ ਵਾਰੀ ਸਰੀਰ ਕਿਤੇ ਕਿੱਦਾਂ ਹੋ ਜਾਂਦਾ ਹੈ ਇਸ ਉਮਰ ਵਿੱਚ ਇੱਦਾਂ ਹੀ ਹੁੰਦਾ ਹੈ ਹੁਣ ਰਸਤੇ ਵਿੱਚ ਸਾਨੂੰ ਫੋਨ ਆਇਆ ਸੀ ਕਹਿੰਦੇ ਅਸੀਂ ਕੱਲ੍ਹ ਨੂੰ ਵੀ ਗੁਰੂ ਪਾਤਸ਼ਾਹ ਕਿਰਪਾ ਕਰੇ ਕੱਲ੍ਹ ਨੂੰ ਅਸੀਂ ਇੱਥੇ ਅਸੀਂ ਵੀ ਹਾਜ਼ਰੀ ਭਰਾਂਗੇ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਾਂਗੇ ਸੋ ਆਓ ਸਮਾਂ ਇਜਾਜ਼ਤ ਨਹੀਂ ਦਿੰਦਾ ਬਹੁਤ ਧੰਨਵਾਦ ਮਹਾਂਪੁਰਖਾਂ ਦਾ ਅਤੇ ਤੁਹਾਡਾ ਜਿਹੜਾ ਬਹੁਤ ਸਹਿਯੋਗ ਹੈ ਜਿਹੜਾ ਪਿਆਰ ਹੈ ਮਹਾਂਪੁਰਖਾਂ ਨੂੰ ਆਪ ਹਰ ਸਾਲ ਵੱਡੀ ਪੱਧਰ ਦੇ ਉੱਤੇ ਸਮਾਗਮ ਰੱਖ ਕੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆ ਕੇ ਇੱਥੇ ਨਿਹਾਲ ਹੁੰਦੀਆਂ ਨੇ ਆਪਾਂ ਨਾਮ ਨੂੰ ਪੱਲੇ ਬੰਨੀਏ ਮਹਾਂਪੁਰਖਾਂ ਦਾ ਇੱਕ ਇੱਕ ਬਚਨ ਅੱਜ ਸਮਾਂ ਹੋਰ ਹੈ ਅੱਜ ਸਮੇਂ ਕਈ ਵਾਰੀ ਸਾਨੂੰ ਸਮਾਂ ਮਿਲ ਜਾਂਦਾ ਗੁਰੂ ਚਰਨਾਂ ਵਿੱਚ ਬੈਠਣ ਦਾ ਪਰ ਸਾਡਾ ਸਮਾਂ ਜੋ ਸਤਸੰਗਤ ਕੈਸੀ ਜਾਣੀ ਹੈ ਜਿੱਥੇ ਇੱਕੋ ਨਾਮ ਵਿਖਾਣੀ ਹੈ ਉਹ ਰਸਤੇ ਨੂੰ ਛੱਡ ਕੇ ਹੋਰ ਹੀ ਵਿਚਾਰਾਂ ਤੁਰ ਪੈਂਦੀਆਂ ਨੇ ਪਰ ਸਾਡਾ ਜਿਹੜਾ ਹੈ ਨਾਨਕ ਕੇ ਘਰ ਕੇਵਲ ਨਾਮ ਜਪਣਾ ਅਤੇ ਨਾਮ ਜਪਾਉਣਾ ਇਹ ਸਾਧੂ ਮਹਾਂਪੁਰਖ ਦਾ ਕਾਰਜ ਹੋਇਆ ਕਰਦਾ ਸੋ ਆਪਾਂ ਸਾਰੇ ਪਿਆਰ ਦੇ ਨਾਲ ਨਿਤਨੇਮ ਨੂੰ ਵਧਾਈਏ ਹਰ ਵੇਲੇ ਨਾਮ ਜਪਦੇ ਰਹੀਏ ਨਾਮ ਦਾ ਲਾਹਾ ਇੱਥੇ ਵੀ ਜੁੜੇ ਰਹੀਏ ਅਤੇ ਨਾਮ ਦਾ ਲਾਹਾ ਇਸ ਜੱਗ ਤੋਂ ਲੈ ਕੇ ਜਾਈਏ ਜੀ ਇਹਾਂ ਖਾਟ ਚੱਲੋ ਹਰ ਲਾਹਾ ਆਗਾ ਵਸਨ ਇਹ ਜੀਵਨ ਜਿਹੜਾ ਸਫਲਾ ਹੋ ਜਾਵੇ ਭੁੱਲਾਂ ਦੀ ਮਾਫੀ ਪਿਆਰ ਨਾਲ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ